ਪੱਕੀਆਂ ਹੈਗੀਆਂ ਕੱਚੀਆਂ ਨੇ ਜੀ। ਪਾਣੀ ਦਾ ਮੇਨ ਮਕਸਦ ਜੀ ਸੀਵਰੇਜ ਦੇ ਹੈਗੇ ਜੀ ਬਲੋਕ ਜੀ। ਵਿਗਲ ਵੱਜ ਚੁੱਕਿਆ ਹੈ। ਰਵਾਇਤੀ ਪਾਰਟੀਆਂ ਵੱਲੋਂ ਆਪਣੇ ਆਪਣੇ ਕੈਂਡੀਡੇਟ ਮੈਦਾਨ ਵਿੱਚ ਉਤਾਰ ਦਿੱਤੇ ਗਏ ਹਨ। ਉੱਥੇ ਹੀ ਇਮਾਨਦਾਰ, ਸੂਝਵਾਨ ਅਤੇ ਮਿਹਨਤੀ ਸਰਦਾਰ ਦਰਸ਼ਨ ਸਿੰਘ ਵਾਰਡ ਨੰਬਰ 7 ਆਜ਼ਾਦ ਉਮੀਦਵਾਰ ਚੋਣ ਮੈਦਾਨ ਵਿੱਚ ਉਤਰੇ। ਮੀਡੀਆ ਨਾਲ ਗੱਲ ਕਰਦੇ ਹੋਏ ਸਰਦਾਰ ਦਰਸ਼ਨ ਸਿੰਘ ਵੱਲੋਂ ਕਿਹਾ ਗਿਆ ਕਿ ਸਾਡੇ ਵਾਰਡ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹਨ, ਜਿਵੇਂ ਕਿ ਗੰਦਗੀ, ਲਾਈਟਾਂ, ਪਾਣੀ, ਸੀਵਰੇਜ ਆਦਿ। ਮੈਂ MC ਇਲੈਕਸ਼ਨ ਜਿੱਤ ਕੇ ਪਹਿਲ ਤੌਰ ਤੇ ਇਹ ਵਿਕਾਸ ਦੇ ਕੰਮ ਪੂਰੇ ਕਰਾਂਗਾ। ਵਾਰਡ ਦਾ ਸੁਧਾਰ ਠੀਕ ਢੰਗ ਨਾਲ ਕੀਤਾ ਜਾਵੇਗਾ। ਵਾਰਡ ਵਿੱਚ ਪਾਰਕ ਅਤੇ ਡਿਸਪੈਂਸਰੀ ਦਾ ਪ੍ਰਬੰਧ ਕੀਤਾ ਜਾਵੇਗਾ। ਉੱਥੇ ਹੀ ਮੀਡੀਆ ਨਾਲ ਗੱਲ ਕਰਦੇ ਹੋਏ ਵਾਰਡ ਦੇ ਲੋਕਾਂ ਵੱਲੋਂ ਕਿਹਾ ਗਿਆ ਕਿ ਦਰਸ਼ਨ ਸਿੰਘ ਇੱਕ ਬਹੁਤ ਵੱਡੇ ਸਮਾਜ ਸੇਵੀ ਹਨ, ਜੋ ਕਿ ਗਰੀਬ ਅਤੇ ਲੋੜਵੰਦ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਅਤੇ ਹਰੇਕ ਦੇ ਦੁੱਖ ਸੁੱਖ ਵਿੱਚ ਹਾਜ਼ਰ ਹੁੰਦੇ ਹਨ। ਇਹਨਾਂ ਦੇ ਦਰਵਾਜ਼ੇ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਖੁੱਲ੍ਹੇ ਰਹਿੰਦੇ ਹਨ। ਜੇਕਰ ਇਹ MC ਬਣ ਗਏ ਤਾਂ ਸਾਡੇ ਵਾਰਡ ਦਾ ਸੁਧਾਰ ਅਤੇ ਵਿਕਾਸ ਠੀਕ ਢੰਗ ਨਾਲ ਹੋ ਸਕਦਾ ਹੈ। ਇਸ ਲਈ ਅਸੀਂ ਆਪਣੀ ਵੋਟ ਦਰਸ਼ਨ ਸਿੰਘ ਨੂੰ ਦੇ ਕੇ ਜਿਤਾਵਾਂਗੇ। ਕੀ ਨਾਮ ਆਪਣਾ? ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਜੀ, ਤੁਸੀਂ MC ਚੋਣ ਮੁਤਾਬਕ ਉੱਤਰੇ ਵਿੱਚ ਚੋਣ ਦੀ ਤਿਆਰੀ ਕਰ ਰਹੇ ਹੋ, MC ਇਲੈਕਸ਼ਨ ਤਿਆਰੀ ਕਰ ਰਹੇ ਹੋ, ਕਿਹੜੀ ਵਾਰਡ 'ਚ ਕਰ ਰਹੇ ਹੋ? ਮੈਂ 7 ਨੰਬਰ ਵਾਰਡ 'ਚੋਂ ਲੜ ਰਿਹਾ ਜੀ। ਕੀ ਕਾਰਨ ਹੈ ਤੁਸੀਂ ਆਪਣੀ ਚੋਣ ਦੀ ਤਿਆਰੀ ਕਰ ਰਹੇ ਹੋ? ਵਿਕਾਸ ਦੇ ਮੁੱਦੇ 'ਤੇ ਇਲੈਕਸ਼ਨ ਲੜ ਰਹੇ ਹਾਂ ਜੀ ਅਸੀਂ। ਜੀ, ਤੁਸੀਂ ਵਿਕਾਸ ਦੀ ਗੱਲ ਕਰ ਰਹੇ ਹੋ, ਕਿਹੜੇ ਵਿਕਾਸ ਦੇ ਮੁੱਦੇ ਨੇ, ਕੀ ਵਿਕਾਸ ਹੋ? ਸਰ, ਨਾਲੀਆਂ, ਗਲੀਆਂ ਜੀ, ਲਾਈਟਾਂ ਜੀ, ਬਾਕੀ ਜਿਸ ਤਰ੍ਹਾਂ ਦਾ ਵੀ ਵਿਕਾਸ ਹੈਗਾ ਸਾਡੇ ਵਾਰਡ ਦਾ ਨੰਬਰ 7 ਦਾ, ਅਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਵਾਂਗੇ ਜੀ। ਤੁਸੀਂ ਵਿਕਾਸ ਦੀ ਗੱਲ ਕਰ ਰਹੇ ਹੋ, ਪਹਿਲਾਂ ਵੀ MC ਇਲੈਕਸ਼ਨ ਨੇ ਉਹਨਾਂ ਵੱਲੋਂ ਵਾਅਦੇ ਦਾਅਵੇ ਕੀਤੇ ਜਾਂਦੇ ਨੇ, ਵੋਟਾਂ ਲਈ ਜਾਂਦੀਆਂ ਨੇ, ਉਹਨਾਂ ਵੱਲੋਂ ਕੀ ਵਿਕਾਸ ਕਰਾਏ ਨਹੀਂ ਕਰਾਏ? ਨਹੀਂ ਜੀ, ਕਈ ਵਾਰ ਨਾ ਅਸੀਂ ਜਜ਼ਬਾਤੀ ਹੋ ਕੇ ਵੋਟ ਪਾ ਦਿੰਦੇ ਹਾਂ ਅਨਪੜ੍ਹਤਾ ਨੂੰ। ਮੈਂ ਇਹ ਕਹਿੰਦਾ ਵੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਨੂੰ ਚੁਣੋ, ਵਧੀਆ ਸੋਚ ਵਾਲੇ ਬੰਦੇ ਨੂੰ ਲੈ ਕੇ ਆਓ ਅੱਗੇ, ਅਤੇ ਜਿਹੜੇ ਕੰਮ ਕਰਾ ਸਕਣ ਦਫ਼ਤਰਾਂ ਦੇ ਵਿੱਚ। ਸਾਡੇ ਕੰਮ ਅਨਪੜ੍ਹ ਲੋਕ ਅਸੀਂ ਤੁਰੇ ਫਿਰਦੇ ਹਾਂ, ਅਤੇ ਅਸੀਂ ਇਹ ਗੱਲ ਕਹਿੰਦੇ ਵੀ ਪਹਿਲ ਦੇ ਆਧਾਰ 'ਤੇ ਸਾਡੇ ਜਿਹੜੇ ਮੁੱਦੇ ਆ ਉਹ ਕੰਮ ਅਸੀਂ ਕਰਵਾ ਸਕੀਏ। ਜੀ ਜੀ, ਆਪਾਂ ਹੈਲਥ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਇਹਦੇ ਵਿੱਚ ਆਪਣੇ ਧਨੌਲਾ ਸ਼ਹਿਰ ਵਿੱਚ ਬਹੁਤ ਕਮੀ ਪਾਈ ਜਾ ਰਹੀ, ਕੀ ਕਹਿਣਾ ਚਾਹੋਗੇ? ਅਨਪੜ੍ਹਤਾ ਹੀ ਸਾਡੀ ਜਿਹੜੀ ਅਸੀਂ ਲੈ ਕੇ ਚੱਲ ਰਹੇ ਹਾਂ ਵੀ ਵਿਚਾਰੇ ਗਰੀਬ ਸਾਡੇ ਬੇਰੁਜ਼ਗਾਰ ਲੋਕ ਨੇ, ਉਹਨਾਂ ਨੂੰ ਅਸੀਂ ਬੇਵਕੂਫ ਬਣਾ ਕੇ, ਮਤਲਬ ਕਿਸੇ ਵੀ ਕਿਸ ਤਰ੍ਹਾਂ ਦੇ ਉਹਨਾਂ ਨੂੰ ਇਕੱਠ ਕਰਨ 'ਤੇ ਜਾਂ ਹੋਰ ਲੈ ਕੇ ਚੱਲ ਰਹੇ ਹਾਂ। ਜੇ ਤੁਸੀਂ MC ਇਲੈਕਸ਼ਨ ਦਿੱਤੀ, ਇਹਨਾਂ ਤੁਹਾਡੇ ਪਹਿਲ ਦਾ ਕੀ ਮੋਟਿਵ ਹੋਣਗੇ, ਕੀ ਵਿਕਾਸ ਦੇ ਮੁੱਦੇ? ਪਹਿਲ ਦੇ ਆਧਾਰ 'ਤੇ ਅਸੀਂ ਸਾਡੇ ਹੈਗਾ ਜੀ, ਜਿਵੇਂ ਗਲੀਆਂ ਹੈਗੀਆਂ ਕੱਚੀਆਂ ਨੇ ਜੀ, ਨਾਲੀਆਂ ਜੀ, ਲਾਈਟਾਂ, ਸਟਰੀਟ ਲਾਈਟਾਂ ਨੇ ਜੀ, ਇਹੋ ਜਿਹੜੇ ਸਾਡੇ ਵਿਕਾਸ ਦੇ ਪਾਣੀ ਦਾ ਮੇਨ ਮਕਸਦ ਜੀ, ਸੀਵਰੇਜ ਦੇ ਹੈਗੇ ਜੀ ਬਲੋਕ 'ਚ, ਉਹਨਾਂ ਦੇ ਕੰਮ ਅਸੀਂ ਕਰਾਂਗੇ ਪਹਿਲ ਦੇ ਆਧਾਰ 'ਤੇ। ਦਰਸ਼ਨ ਸਿੰਘ ਤਿਆਰੀ ਕਰਨੇ MC ਚੋਣ ਮੈਦਾਨ ਦੇ ਉੱਤਰੇ ਪਏ ਨੇ, ਕੀ ਕਹਿਣਾ ਚਾਹੋਗੇ? ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਜਿਹੜਾ ਵਿਕਾਸ ਦਾ ਕੰਮ ਜਿਹੜਾ ਵੀ ਅਧੂਰਾ ਕੋਈ ਰਹਿੰਦਾ ਗਾ ਕਰਨ ਕੰਨੇ, ਉਹ ਨਾਲੀਆਂ ਜਾਂ ਕੋਈ ਗਲੀਆਂ ਵਗੈਰਾ ਨੇ, ਉਹਨਾਂ ਦਾ ਕੰਮ ਇਹਨਾਂ ਨੂੰ ਇਹੀ ਕਿਹਾ ਵੀ ਜੋਰ ਲਾ ਕੇ ਮਿਹਨਤ ਨਾਲ ਸਾਰਾ ਕੰਮ, ਜਿੱਥੇ ਵੀ ਕੋਈ ਹੈਗਾ ਪਾਣੀ ਦਾ ਨਿਕਾਸ ਆ, ਜਿਹਦੇ ਘਰਾਂ ਦੇ ਕੋਈ ਅੰਦਰ ਖਰਾਬ ਪਾਣੀ ਜਿੰਨਾ ਵੀ ਆ, ਬਾਹਰ ਨਿਕਾਸ ਨਹੀਂ ਸਹੀ ਹੈਗਾ, ਉਹਨੂੰ ਸਹੀ ਕਰੇ ਨੇ। ਠੀਕ ਹੈ ਜੀ, ਤੁਸੀਂ ਪਹਿਲਾਂ ਵੀ MC ਇਲੈਕਸ਼ਨ ਵਿੱਚ ਵੋਟਾਂ ਪਾ ਚੁੱਕੇ ਹੋ, MC ਬਣਾ ਚੁੱਕੇ ਹੋ, ਉਹਨਾਂ ਵੱਲੋਂ ਵਾਅਦੇ ਦਾਅਵੇ ਕੀਤੇ ਜਾਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਨਹੀਂ, ਉਹ ਵਾਅਦੇ ਦਾਅਵੇ ਤਾਂ ਕਰੇ ਜਾਂਦੇ ਨੇ ਜੀ, ਪਰ ਉਹਨਾਂ ਦੇ ਵਿੱਚ ਕੁਛ ਇਹੋ ਜਿਹੇ ਇਨਸਾਨ ਹੁੰਦੇ ਨੇ ਅਨਪੜ੍ਹਤਾ ਦੇ ਤੌਰ 'ਤੇ ਵੀ, ਉਹਨਾਂ ਨੂੰ ਇੰਨਾ ਕੰਮ ਨਹੀਂ ਹੁੰਦਾ ਧਿਆਨ, ਅਤੇ ਪੜ੍ਹੇ ਲਿਖੇ ਦੀ ਲੋੜ ਆ ਅੱਜ ਕੱਲ੍ਹ ਜਿਹੜਾ। ਤੁਹਾਨੂੰ ਲੱਗਦਾ ਕਿ ਤੁਹਾਡੀ ਉਮੀਦ ਦੇ ਖਰੇ ਉਤਰਨਗੇ? ਹਾਂਜੀ, ਪੂਰੇ ਸਾਡੇ ਦੇ ਤਾਂ ਪੂਰੇ ਹੋ ਰਹੇ ਜੀ, ਖਰੇ ਉਤਰਨਗੇ ਜੀ। ਨਹੀਂ, ਸਾਰੇ ਜਿੰਨੇ ਵਾਰਡ ਦੇ ਵਿੱਚ ਆ ਸਾਰਿਆਂ ਨੂੰ ਪੂਰਾ ਵਿਸ਼ਵਾਸ ਆ, ਵਿਸ਼ਵਾਸ ਦੇ ਤੌਰ 'ਤੇ ਇਹਨਾਂ ਵਾਲਾ ਪੂਰੀ ਸਪੋਰਟ ਦੇ ਵਿੱਚ ਆ ਜੀ। ਦਰਸ਼ਨ ਸਿੰਘ ਦੀ ਸਪੋਰਟ ਦੇ ਵਿੱਚ ਆਏ ਹੋ, MC ਇਲੈਕਸ਼ਨ ਲੜ ਰਹੇ ਨੇ, ਕੀ ਕਹਿਣਾ ਚਾਹੋਗੇ? ਮੈਂ ਇਹੀ ਕਹਿਣਾ ਚਾਹੂੰਗਾ ਜੀ, ਨਾਲੀਆਂ ਪਾਣੀ ਬਹੁਤ ਰੁਕਿਆ ਰਹਿੰਦਾ ਅਤੇ ਗਲੀਆਂ ਵੀ ਨੀਵੀਆਂ ਨੇ, ਅਤੇ ਬਾਕੀ ਸੀਵਰੇਜ ਦੀ ਵੀ ਪ੍ਰੋਬਲਮ ਰਹਿੰਦੀ ਆ, ਵੀ ਪਹਿਲ ਦੇ ਆਧਾਰ 'ਤੇ ਕੰਮ ਕਰਨ। ਤੁਹਾਨੂੰ ਲੱਗਦਾ ਕਿ ਤੁਹਾਡੇ ਜੋ ਇਹਨਾਂ ਨੇ ਵਾਅਦੇ ਦਾ ਉਹਨਾਂ ਕੀਤੇ ਨੇ, ਉਹ ਖਰੇ ਉਤਰਨਗੇ ਜੀ? ਹਾਂਜੀ, ਸਾਨੂੰ ਪੂਰੀ ਉਮੀਦ ਆ ਵੀ ਵਾਅਦੇ ਜਿਹੜੇ ਕੀਤੇ ਨੇ ਉਹ ਤਾਂ ਖਰੇ ਉਤਰਨਗੇ। ਮੈਂ, ਮੇਰੇ ਛੋਟੇ ਬ੍ਰਦਰ ਦੀ ਮੈਰਿਜ ਸੀ, ਮੈਰਿਜ ਅਟੈਂਡ ਕਰਨ ਤੋਂ ਪਹਿਲਾਂ ਇਹਨਾਂ ਦੀ ਸਪੋਰਟ ਲਈ ਆਇਆ ਜੀ। ਸਰਕਾਰ ਵੱਲੋਂ ਜੋ ਸਰਕਾਰ ਵੱਲੋਂ ਕੋਈ ਵੀ ਇਲੈਕਸ਼ਨ ਕਰਵਾਈ ਜਾਂਦੀ ਹੈ, ਐਨੀਵੇ ਚਾਹੇ ਛੋਟੀ ਹੋ ਜਾਂ ਵੱਡੀ ਹੋ ਜਾਂ MP MLA ਐਨੀਵੇ ਕੋਈ ਵੀ ਇਲੈਕਸ਼ਨ ਹੋਵੇ, ਉਹਦੇ ਜੂਥ ਦਾ ਕਾਇਮ ਰੋਲ ਹੁੰਦਾ। ਜਿੱਧਰ ਜੂਥ ਹੋ ਜਾਵੇ ਉੱਧਰ ਪਰੜਾ ਲਗਭਗ ਭਾਰੀ ਹੁੰਦਾ, ਜਿੱਤ ਤੈਅ ਪੱਕੀ ਹੁੰਦੀ ਆ। ਤੁਸੀਂ ਜੂਥ ਸਮਰਥਨ ਦੇ ਰਹੇ ਹੋ, ਕੀ ਕਹਿਣਾ ਚਾਹੋਗੇ? ਪਹਿਲੀ ਗੱਲ ਜੀ, ਮੈਂ ਦਰਸ਼ਨ ਸਿੰਘ ਜੀ ਦਾ ਬੇਟਾ ਹੀ ਹਾਂ, ਅਤੇ ਮੇਰੇ ਨਾਲ ਸਾਰੇ ਵਾਰਡ ਦੇ ਨੌਜਵਾਨ ਵੀਰ ਸਾਰੇ ਮੇਰੇ ਨਾਲ ਨੇ,
ਤੇ ਅੱਜ ਅਸੀਂ ਇੱਕ ਕਾਫਲਾ ਬਣਾ ਕੇ ਸ਼ਾਮ ਦਾ ਗੇੜਾ ਰੱਖਿਆ ਜੋ ਕਿ ਵਾਰਡ ਵਿੱਚ 7 ਨੰਬਰ ਵਿੱਚ ਸਾਰੇ ਯੂਥ ਨੂੰ ਲੈ ਕੇ ਹੀ ਤੁਰਿਆ ਜਾਵੇਗਾ ਜੀ। ਯੂਥ ਵੱਲੋਂ ਤੁਹਾਨੂੰ ਪੂਰੀ ਸਪੋਰਟ ਮਿਲ ਰਹੀ ਹੈ? ਹਾਂਜੀ ਹਾਂ, ਅੱਜ ਦੀ ਕਿਹੜੀ ਪੂਰੀ ਸਪੋਰਟ ਆ ਤੇ ਸਾਡੇ ਨਾਲ ਸਾਰਾ ਯੂਥ ਖੜਾ ਹੈ ਜੀ। ਤੁਸੀਂ ਵੀ ਯੂਥ ਹੋ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਵੋਟ ਔਰ ਸਪੋਰਟ ਕੀ ਕਹਿਣਾ ਚਾਹੋਗੇ? ਵੋਟ ਔਰ ਸਪੋਰਟ ਸਰ ਇਹਨਾਂ ਨਾਲ ਹੀ ਹੈ ਜੀ, ਇਹਨਾਂ ਸਾਨੂੰ ਸਹਿਯੋਗ ਬਹੁਤ ਦਿੰਦੇ ਨੇ, ਬਾਕੀ ਅਸੀਂ ਚਾਹਾਂਗੇ ਵੀ ਸਾਰੇ ਇਹਨਾਂ ਨੂੰ ਸਪੋਰਟ ਕਰਨ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਰਾਮ ਸਿੰਘ ਹੈ ਜੀ। ਦਰਸ਼ਨ ਸਿੰਘ, ਆਪਸੀ ਇਲੈਕਸ਼ਨ ਤਿਆਰੀ ਕਰ ਰਹੇ, ਯੂਥ ਵੱਲੋਂ ਕੁਝ ਕੀ ਕਹਿਣਾ ਚਾਹੋਗੇ? ਯੂਥ ਇੱਕ ਤਰ੍ਹਾਂ ਨਾਲ ਵੀ ਦੇਖਿਆ ਜਾਵੇ ਨਾ, ਸਾਡੇ ਦੇਸ਼ ਦੇ ਵਿੱਚ ਯੂਥ ਦੀ ਬਹੁਮਤ ਆ, 60% ਗਿਣਤੀ ਯੂਥ ਦੀ ਹੈਗੀ। ਸੋ ਅਸੀਂ ਸਾਰੇ ਵਾਰਡ ਨੰਬਰ 7 ਦੇ ਯੂਥ ਨੇ ਮਿਲ ਕੇ ਇਹੀ ਫੈਸਲਾ ਕੀਤਾ ਵੀ ਸਰਦਾਰ ਦਰਸ਼ਨ ਸਿੰਘ ਜੀ ਨੇ ਜੋ ਪੜ੍ਹੇ ਲਿਖੇ ਉਮੀਦਵਾਰ ਨੇਗੇ, ਸੁਲਝੇ ਹੋਏ ਨੇਗੇ ਆਗੂ ਜਿਹੜੇ ਪਿਛਲੇ 5-7 ਸਾਲਾਂ ਤੋਂ ਸਾਡੇ ਵਿੱਚ ਵਿਚਰ ਰਹੇ ਨੇਗੇ, ਸੋ ਅਸੀਂ ਇਸ ਵਾਰ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦਾ ਫੈਸਲਾ ਕੀਤਾ ਤਾਂ ਕਿ ਸਾਡੇ ਜਿਹੜੇ ਵਾਰਡ ਦੇ ਰੁਕੇ ਹੋਏ ਕੰਮ ਨੇਗੇ ਉਹ ਨੇਪਰੇ ਚੜ੍ਹ ਸਕਣ, ਤਾਂ ਜੋ ਹੋਰ ਵੀ ਸਾਨੂੰ ਜੋ ਸਮੱਸਿਆ ਆਉਂਦੀਆਂ ਨੇਗੀਆਂ ਉਹ ਨਿਪਟਾਰਾ ਹੋ ਸਕੇ ਉਹਨਾਂ ਦਾ। ਵੋਟ ਕਿਹਨੂੰ ਪਾਵਾਂਗੇ? ਵੋਟ ਕਿਹਨੂੰ ਪਾਵਾਂਗੇ? ਸਰਦਾਰ ਦਰਸ਼ਨ ਸਿੰਘ ਸਾਡਾ ਇੱਕ। ਵੋਟ ਕਿਹਨੂੰ ਪਾਵਾਂਗੇ? ਵੋਟ ਕਿਹਨੂੰ ਪਾਵਾਂਗੇ? ਸਾਡਾ ਇੱਕ, ਸਾਡਾ ਇੱਕ। ਸਰਦਾਰ ਦਰਸ਼ਨ ਸਿੰਘ, ਸਰਦਾਰ ਦਰਸ਼ਨ ਸਿੰਘ ਛੋਟਾ ਚੋਰ ਨਿਸ਼ਾਨ ਕੀ ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਛੋਟਾ ਚੋਰ ਨਿਸ਼ਾਨ ਕੀ, ਛੋਟਾ ਚੋਰ ਨਿਸ਼ਾਨ ਕੀ ਜਿੱਤੂਗਾ ਵੀ ਜਿੱਤੂਗਾ, ਗਾਡੀ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਛੋਟਾ ਚੋਰ ਨਿਸ਼ਾਨ ਕੀ, ਛੋਟਾ ਚੋਰ ਨਿਸ਼ਾਨ ਕੀ ਮੋਰਾ ਖਾਤੇ ਲਾਉਂਗੇ, ਜਿੱਤੂਗਾ ਵੀ ਜਿੱਤੂਗਾ, ਛੋਟਾ ਚੋਰ ਨਿਸ਼ਾਨ ਕੀ, ਛੋਟਾ ਚੋਰ ਨਿਸ਼ਾਨ ਕੀ ਜਿੱਤੂਗਾ ਵੀ ਜਿੱਤੂਗਾ। ਰਿਪੋਰਟਰ ਅਮਨਦੀਪ ਸਿੰਘ, ਦਾ ਨਿਊਜ਼ ਪੰਜਾਬ, ਚੰਡੀਗੜ੍ਹ।